Last team performing for the evening, Virsa Our Tradition, ABC 2014, the East Coast semi-finals, which stage they reached. Gayi hai. Taiyari shuru ho gayi hai. Let's see what Virsa Our Tradition has to show us. Kede supporter ne Virsa de zordar taaliyan. 1, 2, 3. Team hai. Saade New York di team hai. The New Yorkers dekho kitna shant hoke baithe hai. Koi rola chola pa lo.
ਜਿਹਨੂੰ ਕਈ ਕਾ ਲਿੰਦੇ ਮੇਰੇ ਨਾਲ ਮਿਰਚਾ ਪਾਉਣ ਨੂੰ ਫਿਰਦੇ ਮਿਰਚਾ ਵਾਂਗ ਰੜਕਦੇ ਨੇ ਮੇਰੀ ਵੀ ਅੱਖ ਚ ਕੋਕਰੂ ਚਿਰਦੇ ਕੈਪਟਨ ਸਾਹਿਬ ਮੈਂ ਕੈਪਟਨ ਭੰਗੜੇ ਦਾ ਅਤੇ ਸੋਹਣੀਏ ਬਣ ਗਿੱਧਿਆਂ ਦੀ ਰਾਣੀ ਆ ਜਾਓ ਜੀ ਰਾਜ ਭਾਅ ਜੀ ਕਿੱਦਾਂ ਫਿਰ ਵਧੀਆ ਜੀ ਕੀ ਨਾਮ ਮਨੀ ਵਾਹ ਜੀ ਵਾਹ ਮਨੀ ਪੂਰਾ ਨਾਮ ਦੱਸੋ ਮਨੀ ਤਾਂ ਜਿਵੇਂ ਹੋ ਗਿਆ ਨਾ ਪਿਆਰ ਦਾ ਨਾਮ ਲੜਾਈ ਵਾਲਾ ਨਾਂ ਦੱਸੋ ਗੁਰਵਿੰਦਰ ਸਿੰਘ ਲਾਟੀ ਗੁਰਵਿੰਦਰ ਸਿੰਘ ਲਾਟੀ ਅੱਛਾ ਸਕੂਲ ਦਾ ਨਾਮ ਇਹ ਹੈ ਸਕੂਲ ਦਾ ਨਾਮ ਇਹੀ ਹੈ ਮੇਰਾ ਸਕੂਲ ਦਾ ਨਾਮ ਖਾਲਸਾ ਹਾਇਰ ਸੈਕੰਡਰੀ ਸਕੂਲ ਸੀ ਚਲੋ ਬਹੁਤ ਵਧੀਆ ਬਹੁਤ ਵਧੀਆ ਕਿਵੇਂ ਇੰਜੋਏ ਕੀਤਾ ਅੱਜ ਪਰਫੋਰਮੈਂਸ ਨੂੰ ਬਿਲਕੁਲ ਖੂਬ ਕੀਤਾ ਖੂਬ ਮਜ਼ੇ ਨਾਲ ਭੰਗੜਾ ਪਾਇਆ ਅਤੇ ਪਰਿਵਾਰ ਆਪਣਾ ਜ਼ਿਆਦਾ ਟੀਮ ਅਤੇ ਕੰਮਾਂ ਕਾਰਾਂ 'ਚੋਂ ਟਾਈਮ ਫਿਰ ਕਿਵੇਂ ਕੱਢਦੇ ਪ੍ਰੈਕਟਿਸ ਲਈ ਇਹ ਫਿਰ ਵੀਕਐਂਡ 'ਤੇ ਕੱਢ ਹੀ ਲਈਦਾ ਜਿਸ ਚੀਜ਼ ਲਈ ਪਿਆਰ ਹੋਈਦਾ ਉਹਦੇ ਜ਼ੋਰਦਾਰ ਤਾੜੀ ਜੀ ਬਹੁਤ ਵਧੀਆ ਪਰਫੋਰਮ ਕੀਤਾ ਅਤੇ ਸਾਡੀਆਂ ਟੀਮਾਂ ਜਿਹੜੀਆਂ ਇੱਥੋਂ ਦੀਆਂ ਈਸਟ ਕੋਸਟ ਦੀਆਂ ਜਿਹੜੀਆਂ 6 ਟੀਮਾਂ ਉਹ ਹੁਣ ਸਾਰਿਆਂ ਨੇ ਪਰਫੋਰਮ ਕਰਤਾ ਅਤੇ ਮੈਂ ਇੱਕ ਤੁਹਾਨੂੰ ਦੱਸ ਦੇਵਾਂ ਕਿ ਤਿੰਨ ਟੀਮਾਂ ਇਹਦੇ 'ਚੋਂ ਸੈਮੀਫਾਈਨਲ ਦੇ ਫਾਈਨਲ ਦੇ ਵਿੱਚ ਜਾਣਗੀਆਂ ਸੈਮੀਫਾਈਨਲ ਤਾਂ ਹੋ ਗਿਆ ਅੱਜ ਆਈ ਲਵ ਯੂ ਟੂ ਤਿੰਨ ਟੀਮਾਂ ਫਾਈਨਲ ਦੇ ਵਿੱਚ ਜਾਣਗੀਆਂ ਜੀ ਅਤੇ ਇੱਕ ਹੋਰ ਬੜੀ ਵਧੀਆ ਗੱਲ ਹੈ ਕਿ ਬੈਸਟ ਭੰਗੜਾ ਪਰਫੋਰਮਰ ਵੀ ਚੁਣਿਆ ਜਾਏਗਾ ਜਸ ਪੰਜਾਬੀ ਵੱਲੋਂ ਸਾਰੀਆਂ ਟੀਮਾਂ ਦੇ ਵਿੱਚੋਂ 6 ਟੀਮਾਂ ਇੱਥੇ ਨੇ 8 ਟੀਮਾਂ ਸਿਆਟਲ ਹੋਣਗੀਆਂ ਸੋ ਬੈਸਟ ਭੰਗੜਾ ਪਰਫੋਰਮਰ ਵੀ ਚੁਣਿਆ ਜਾਣਾ ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਦੇਖੋ ਕਿਹਦੀ ਕਿਸਮਤ ਖੋਲਦੀ ਅਤੇ ਕਿਹਨੇ ਵਧੀਆ ਜ਼ੋਰ ਲਾਇਆ ਸੋ ਆਪਾਂ ਪਹਿਲਾਂ ਮੇਰੇ ਖਿਆਲ ਕਮੈਂਟਸ ਲਈਏ ਜੱਜਸ ਦੇ ਜੀ ਹਰਜਿੰਦਰ ਸਿੰਘ ਜੀ ਹਾਂਜੀ ਕੰਗਰੈਚੁਲੇਸ਼ਨਸ ਤੁਹਾਡੀ ਐਫਰਟ ਬਹੁਤ ਵਧੀਆ ਸੀ ਫੋਕ ਤੁਸੀਂ ਭੰਗੜਾ ਕਰ ਰਹੇ ਹੋ ਅਤੇ ਤੁਹਾਡਾ ਨਾਂ ਵੀ ਵਿਰਸਾ ਫੋਕ ਡਾਂਸ ਹੈਗਾ ਜਿੱਥੇ ਤੁਸੀਂ ਬਹੁਤ ਵਧੀਆ ਪਰਫਾਰਮੈਂਸ ਕੀਤੀ ਆ
There's always need for improvement. ਜਦੋਂ ਸਾਰੀਆਂ ਟੀਮਾਂ ਲਈ ਤੁਹਾਡੇ ਇਕੱਲਿਆਂ ਲਈ ਨਹੀਂ ਹੈਗਾ ਜਦੋਂ ਤੁਸੀਂ ਫੋਕ ਕਰ ਰਹੇ ਹੋ ਨਾ ਇਹ ਟੋਟਲ ਬਾਡੀ ਕੰਬੀਨੇਸ਼ਨ ਹੈਗਾ ਲੱਤਾਂ ਦਾ ਮੋਢਿਆਂ ਦਾ ਬਾਹਾਂ ਦਾ ਅਤੇ ਹੋਲ ਬਾਡੀ ਹੈਗਾ ਸਾਰੀਆਂ ਟੀਮਾਂ ਦੇ ਵਿੱਚ ਦੇਖਿਆ ਖਾਸ ਕਰ ਤੁਹਾਡੇ ਹੁਣ ਫੋਕ ਸੀਗਾ ਕਿ ਜਿਹੜਾ ਲੱਤਾਂ ਦਾ ਕੰਬੀਨੇਸ਼ਨ ਆ ਉਹ ਕਈ ਵਾਰੀ ਤੁਹਾਡਾ ਬਾਹਾਂ ਦੇ ਨਾਲ ਨਹੀਂ ਕਿਉਂਕਿ ਜੋ ਫੋਕ ਸਟੈਪਸ ਨੇਗੇ ਜਿੰਦੂਆ ਹੈਗਾ ਲਹਿਰੀਆ ਹੈਗਾ ਜਾਂ ਜੁਗਨੀ ਤੁਸੀਂ ਨਹੀਂ ਯੂਜ਼ ਕੀਤੀ ਜਾਂ ਹੋਰ ਹੈਗੇ ਆ ਉਹਦੇ ਵਿੱਚ ਖੁੰਡਾ ਸੀ ਖਾਸ ਕਰ ਤੁਹਾਡਾ ਬਹੁਤ ਵਧੀਆ ਸੀਗਾ ਪਰ ਇਹਨੂੰ ਹੋਰ ਬੈਟਰ ਕੀਤਾ ਜਾ ਸਕਦਾ ਸੀਗਾ ਕਿਉਂਕਿ ਬਾਡੀ ਪੋਸਚਰ ਜਿਹੜਾ ਪੂਰਾ ਉਹਨੂੰ ਸਟ੍ਰੇਟ ਤਣ ਕੇ ਇਹ ਮਤਲਬ ਖੁੰਡਾ ਹੁੰਦਾ ਜ਼ੋਰ ਨਾਲ ਅਤੇ ਬਹੁਤ ਵਧੀਆ ਸੀ ਤੁਹਾਡਾ ਬਹੁਤ ਇੰਟਰਟੇਨਿੰਗ ਸੀਗਾ ਅਤੇ ਰਾਈਟ ਡਾਇਰੈਕਸ਼ਨ ਦੇ ਵਿੱਚ ਕਿਆ ਬਾਤ ਹੈ ਜੀ ਕਿਆ ਬਾਤ ਬਹੁਤ ਵਧੀਆ ਅਤੇ ਨਾਲ ਦੀ ਨਾਲ ਵਿਚਾਰ ਜਾਣਦੇ ਸਨ ਜੀ ਚੀਮਾ ਜੀ ਦੇ ਅਤੇ ਉਸ ਤੋਂ ਬਾਅਦ ਵੀ ਕੇ ਫਾਈਲਾਂ ਮਲਕ ਦੇ ਨਹੀਂ ਚੱਕਦੇ ਜੀ ਬਿਲਕੁਲ ਜੀ ਠੀਕ ਹੈ ਹੇਰਾ ਫੇਰੀ ਨਾ ਕਰੀ ਵਿੱਚ ਕੋਈ ਨਾ ਨਾ ਮੈਂ ਝਾਕਾਂਗੀ ਵੀ ਠੀਕ ਹੈ ਹਾਂਜੀ ਚੀਮਾ ਸਾਹਿਬ ਮੇਰੀ ਵਾਰੀ ਹੈ ਜੀ ਦੋਸਤੋ ਤੁਹਾਨੂੰ ਮੁਬਾਰਕਬਾਦ ਤੁਸੀਂ ਬੜਾ ਅੱਛਾ ਪਰਫੋਰਮ ਕੀਤਾ ਤੁਹਾਡਾ ਨਾਂ ਵੀ ਪਹਿਲਾਂ ਦੱਸਿਆ ਕਿ ਵਿਰਸਾ ਫੋਕ ਸਟਾਰ ਟੀਮ ਦਾ ਨਾਂ ਬੜਾ ਚੰਗਾ ਪਰ ਨਾਲ ਪੰਜਾਬੀ ਵਿਰਸਾ ਪੰਜਾਬੀ ਵੀ ਲਾ ਲਓ ਨਾਲ ਯਾਰ ਪੰਜਾਬੀ ਵਿਰਸਾ ਠੀਕ ਹੈ ਵਧੀਆ ਨਾਂ ਆ ਤੁਸੀਂ ਜੋ ਪਰਫੋਰਮ ਕੀਤਾ ਸਟੇਜ ਦੇ ਉੱਪਰ ਗੱਲ ਜਿਹੜੀ ਕਹਿਣੀ ਬਣਦੀ ਹੈ ਟੀਮ ਤੁਹਾਡੀ ਪੂਰੀ ਦੀ ਪੂਰੀ ਬਰਾਬਰ ਹੈ ਬੈਲੈਂਸਡ ਟੀਮ ਆ ਪੂਰੀ ਅੱਗ ਭਰਾਈ ਹੈ ਤੁਸੀਂ ਸਟੇਜ ਦੇ ਉੱਪਰ ਬੜਾ ਜ਼ੋਰ ਲਾਇਆ ਪਰ ਮੈਂ ਹਰਜਿੰਦਰ ਜੀ ਨਾਲ ਇਹ ਗੱਲ ਕਰਦਾ ਸੀ ਕਿ ਤੁਸੀਂ ਕਿਉਂਕਿ ਜਿਹੜੀਆਂ ਖੂਬੀਆਂ ਸਾਨੂੰ ਉਹ ਵੀ ਦੱਸਣੀਆਂ ਚਾਹੀਦੀਆਂ ਜਿਹੜੀਆਂ ਕਮੀਆਂ ਹੈਗੀਆਂ ਉਹ ਵੀ ਸਾਡਾ ਜ਼ੁੰਮਾ ਮੈਂ ਪਹਿਲਾਂ ਵੀ ਗੱਲ ਕੀਤੀ ਕਈ ਵਾਰੀ ਕਿ ਤੁਸੀਂ ਬੜਾ ਸਟੈਮਿਨਾ ਤੁਹਾਡੇ ਵਿੱਚ ਚੰਗਾ ਇੱਕ ਦੋ ਮੁੰਡੇ ਥੋੜ੍ਹਾ ਜਿਹਾ ਐਂਡ 'ਤੇ ਲੂਜ਼ ਹੋਇਆ ਸਟੈਮਿਨਾ ਉਹਨਾਂ ਦਾ ਅਤੇ ਅੱਗੇ ਮਿਹਨਤ ਕਰੋਗੇ ਬਾਕੀ ਜਿੱਥੇ ਮੈਨੂੰ ਥੋੜ੍ਹੀ ਜਿਹੀ ਕਮੀ ਲੱਗੀ ਪਹਿਲਾਂ ਵੀ ਗੱਲ ਕੀਤੀ ਸੀ ਮੈਂ ਜਿਹੜਾ ਮਿਕਸ ਹੈ ਦੋਸਤੋ ਮੈਨੂੰ ਮੇਰਾ ਇਹ ਪ੍ਰੋਫੈਸ਼ਨ ਹੈ ਗਾਇਕੀ ਦਾ ਪਹਿਲਾਂ ਤੁਹਾਡੇ ਵਾਲਾ ਏਸੀ ਵਿੱਚੋਂ ਮੈਂ ਨਿਕਲਿਆ ਹੋਇਆ ਭੰਗੜੇ ਵਿੱਚੋਂ ਮੈਨੂੰ ਕੋਈ ਗਾਣਾ ਨਹੀਂ ਸਮਝ ਆਇਆ ਮਾਈਂਡ ਨਾ ਕਰਿਓ ਤੁਸੀਂ ਵੀਰੋ ਸਾਰੇ ਜਣ ਦੱਸ ਦਿਓ ਹੱਥ ਉੱਪਰ ਰੱਖ ਕੇ ਤੁਹਾਨੂੰ ਗੀਤ ਸਮਝ ਪਏ ਆ ਨਹੀਂ ਪਏ ਦੇਖੋ ਦੋਸਤੋ ਗੱਲ ਇਹ ਆ ਕਿ ਆਪਾਂ ਭੰਗੜਾ ਪਾ ਰਹੇ ਪਹਿਲਾਂ ਢੋਲ 'ਤੇ ਭੰਗੜਾ ਪੈਂਦਾ ਸੀ ਗੱਲ ਹਜ਼ਮ ਹੋ ਗਈ ਕਿ ਸਾਡੇ ਕੋਲ ਢੋਲੀ ਇੱਥੇ ਹੈ ਨਹੀਂ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਤੁਸੀਂ ਗੀਤਾਂ ਦੇ ਉੱਪਰ ਭੰਗੜਾ ਲੈ ਕੇ ਅਸੀਂ ਆ ਗਏ ਐਂਟਰਟੇਨਿੰਗ ਭੰਗੜਾ ਬਣਦਾ ਦੇਖੋ ਤੁਹਾਡੇ ਤੋਂ ਪਹਿਲਾਂ ਕੁੜੀਆਂ ਮੁੰਡਿਆਂ ਦੀ ਮਿਕਸ ਟੀਮ ਸੀ ਉਹਨੇ ਵੀ ਗੀਤਾਂ 'ਤੇ ਪਾਇਆ ਪਰ ਉਹਨਾਂ ਦਾ ਮਿਕਸ ਜਿਹੜਾ ਸੀ ਉਹ ਸਾਡੇ ਸਮਝ ਪੈਂਦਾ ਸੀ ਗਵੱਈਆ ਕੋਈ ਵੀ ਹੈ ਜਦੋਂ ਗਵੱਈਏ ਕਿਸੇ ਦੇ ਬੋਲ ਨਹੀਂ ਸਮਝ ਪੈਂਦੇ ਔਡੀਅੰਸ ਨੂੰ ਗਵੱਈਆ ਫੇਲ ਹੋ ਜਾਂਦਾ ਢੋਲ ਨਹੀਂ ਵੱਜੇਗਾ ਪੱਬ ਨਹੀਂ ਚੱਕ ਹੋਣੇ ਜਦੋਂ ਤੁਹਾਡੀ ਹੁਣ ਤੁਸੀਂ ਬੀਟ ਵੱਜਦਾ ਗਾਣਾ ਸੁਣਦਾ ਸਾਨੂੰ ਔਡੀਅੰਸ ਨੂੰ ਦੋਸਤੋ ਗਾਣਾ ਨਹੀਂ ਸਮਝ ਆਉਂਦਾ ਕਿ ਗਾਣਾ ਕੀ ਕਹਿ ਰਿਹਾ ਜਿਹੜਾ ਮਿਕਸ ਬਣਾਉਂਦੇ ਹੁੰਦੇ ਹਾਂ ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਤੁਸੀਂ ਹੁਣ ਫਾਈਨਲ ਪਹੁੰਚੋ ਸਾਡੀ ਦੁਆ ਆ ਤੁਸੀਂ ਫਾਈਨਲ ਵੀ ਲੜੋ ਪਰ ਜਿਹੜਾ ਗਾਣਾ ਹੈ ਉਹ ਸਮਝ ਪੈਣਾ ਚਾਹੀਦਾ ਗਾਣਾ ਕੀ ਕਹਿ ਰਿਹਾ ਉਹਦੀ ਬੀਟ ਵੀ ਪ੍ਰੋਪਰ ਆਵੇ ਔਰ ਗਾਇਕ ਦੇ ਬੋਲ ਕੀ ਹੈ ਗਾਣਾ ਕੀ ਕਹਿ ਰਿਹਾ ਉਹ ਵੀ ਸੁਣਨਾ ਚਾਹੀਦਾ ਮਿਕਸ ਦੇ ਉੱਪਰ ਧਿਆਨ ਦਿਆ ਕਰੋ ਤੁਹਾਡੀ ਟੀਮ ਦੇ ਵਿੱਚ ਮੈਨੂੰ ਕੋਈ ਪ੍ਰੋਬਲਮ ਨਹੀਂ ਰੜਕੀ ਤੁਸੀਂ ਟੀਮ ਬਹੁਤ ਬੈਲੈਂਸ ਟੀਮ ਹੋ ਤੁਸੀਂ ਬਹੁਤ ਜ਼ੋਰ ਲਾਇਆ ਬੜਾ ਸਟੈਮਿਨਾ ਵੀ ਦਿਖਾਇਆ ਬਹੁਤ ਅੱਛੇ ਤਰੀਕੇ ਨਾਲ ਭੰਗੜਾ ਪਾਇਆ ਆਲ ਦਾ ਬੈਸਟ ਥੈਂਕ ਯੂ ਕਿਆ ਬਾਤ ਹੈ ਜੀ ਬਹੁਤ ਮਿਹਰਬਾਨੀ ਆਲ ਦਾ ਬੈਸਟ ਸਾਰੀਆਂ ਟੀਮਾਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਬਹੁਤ ਵਧੀਆ ਸਾਰਿਆਂ ਨੇ ਇਕੱਲੇ ਇਕੱਲੇ ਪਰਫੋਰਮਰ ਨੇ ਬਹੁਤ ਵਧੀਆ ਪਰਫੋਰਮ ਕੀਤਾ ਤੁਸੀਂ ਵੀ ਸਾਰੀਆਂ ਟੀਮਾਂ ਨੇ ਬਹੁਤ ਮਿਹਰਬਾਨੀ ਜੀ ਅਤੇ ਮਿਲਦੇ ਹਾਂ ਛੇਤੀ ਸੋ ਜ਼ੋਰਦਾਰ ਤਾੜੀ ਇੱਕ ਵਾਰ ਫਿਰ ਵਿਰਸਾ ਫੋਕ ਸਟਾਰ ਵਾਸਤੇ ਕਿਆ ਬਾਤ ਹੈ ਵਿਰਸਾ ਹਾਊ ਇਜ਼ ਦਾ ਐਕਸਪੀਰੀਅੰਸ ਕੁਆਈਟ ਐਨ ਐਕਸਪੀਰੀਅੰਸ ਇਜ਼ ਗ੍ਰੇਟ ਇਟ ਵਾਸ ਆਸਮ ਇਟ ਵਾਸ ਫਨ ਡਾਂਸਿੰਗ ਹਾਊ ਡੂ ਯੂ ਰੇਟ ਯਰ ਪਰਫਾਰਮੈਂਸ ਰੇਟ ਮਾਈਸੈਲਫ ਵੈਲ ਦੈਟਸ ਫॉर द ਆਡੀਅੰਸ ਐਂਡ ਦ ਜਜਸ ਐਂਡ ਫॉर ਯੂ ਇਫ ਯੂ ਸੀਨ ਇਟ ਬਟ ਆਈ ਸੌ ਯਰ ਪਰਫਾਰਮੈਂਸ ਇਟ ਵਾਸ ਵੈਰੀ ਐਨਰਜੈਟਿਕ ਆਈ ਲਵ ਦ ਵੇ ਯੂ ਸਟਾਰਟਡ ਦ ਫਾਰਮੇਸ਼ਨ ਇੱਕ ਗੱਲ ਦੱਸੋ ਮੈਨੂੰ ਕਿ ਚੀਮਾ ਸਾਹਿਬ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਗੀਤ ਜਿਹੜੇ ਨੇ ਉਹ ਸਮਝ ਨਹੀਂ ਆਉਂਦੇ ਮੈਕਸੀਮਮ ਜਿਹੜੀ ਭੰਗੜਾ ਟੀਮਸ ਨੇ ਅੱਜ ਉਹ ਸਾਰੀਆਂ ਜਿਹੜੀਆਂ ਨੇ ਉਹ ਸਾਰੀਆਂ ਇਸ ਤਰ੍ਹਾਂ ਯੂ ਨੋ ਜਿਹੜੇ ਗਾਣੇ ਨੇ ਉਹਨਾਂ 'ਤੇ ਪਰਫੋਰਮ ਕਰਦੇ ਨੇ ਬਟ ਜਦ ਜੱਜ ਤੁਹਾਨੂੰ ਕਹਿੰਦਾ ਕਿ ਗੀਤ ਨਹੀਂ ਸਮਝ ਆਉਂਦੇ ਤਾਂ ਤੁਸੀਂ ਤੁਹਾਡਾ ਕੀ ਰਿਐਕਸ਼ਨ ਅਸੀਂ ਯੂਜਲੀ ਅਸੀਂ ਫੋਕ ਭੰਗੜਾ ਪਾਉਂਦੇ ਸਿੱਧਾ ਭੰਗੜਾ ਪਾਉਂਦੇ ਅਤੇ ਫੋਕ ਗਾਣੇ ਵੀ ਯੂਜ਼ ਕਰੀਦੇ ਨੇ ਪਰ ਅੱਜ ਕੱਲ੍ਹ ਜਿੱਦਾਂ ਹੁਣ ਮਾਡਰਨ ਹੁੰਦਾ ਵਾ ਸਾਰਾ ਕੁਛ ਆਡੀਅੰਸ ਵੀ ਅਸੀਂ ਥੋੜ੍ਹਾ ਬਹੁਤਾ ਦੋਨਾਂ ਲਈ ਕਰਦੇ ਹਾਂ ਥੋੜ੍ਹਾ ਆਡੀਅੰਸ ਵੀ ਪਸੰਦ ਆਵੇ ਕਿਉਂਕਿ ਨਵੇਂ ਗੀਤ ਨੇ ਕਈ ਲੋਕ ਨਹੀਂ ਪਸੰਦ ਕਰਦੇ ਪੁਰਾਣੇ ਗੀਤ ਪਰ ਉੱਦਾਂ ਫੋਕ ਰੱਖੀਦਾ ਥੋੜ੍ਹਾ ਜੱਜਸ ਨੂੰ ਵੀ ਪਸੰਦ ਆਵੇ ਸੋ ਬੈਲੈਂਸ ਰੱਖੀਦਾ ਪਰ ਅੱਗੇ ਤੋਂ ਕੋਸ਼ਿਸ਼ ਕਰਾਂਗੇ ਥੋੜ੍ਹਾ ਹੋਰ ਫੋਕ ਰੱਖਣ ਦੀ ਥੋੜ੍ਹਾ ਹੋਰ ਗਾਣੇ ਵਧੀਆ ਰੱਖਣ ਦੇ ਜਿਹੜੇ ਸਮਝ ਆਉਣਗੇ ਵਾਟ ਡੂ ਯੂ ਟੇਕ ਬੈਕ ਫਰੋਮ ਦਿਸ ਪਰਫਾਰਮੈਂਸ ਵਾਟ ਡੂ ਆਈ ਟੇਕ ਬੈਕ ਅ ਲੋਟ ਐਕਸਪੀਰੀਅੰਸ ਐਂਡ ਟੂ ਕਮ ਬੈਕ ਯੂ ਨੋ ਹੋਰ ਅੱਗੇ ਤੋਂ ਹੋਰ ਵਧੀਆ ਬਿਹਤਰੀਨ ਕਰਕੇ ਲਿਆਉਣਾ ਅਤੇ ਵਧੀਆ ਗੀਤ ਤਾਂ ਕਿ ਜੱਜਸ ਨੂੰ ਪਸੰਦ ਆਵੇ ਹੋਰ ਅਤੇ ਆਡੀਅੰਸ ਨੂੰ ਵੀ All the very best. Hope to see you guys in the final. Thank you.